ਹਾਂਜੀ ਰੁਪਿੰਦਰ ਕੌਰ ਜੀ, ਕੀ ਹਾਲ ਹੈ? ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ, ਠੀਕ ਹੋ? ਹਾਂਜੀ ਠੀਕ ਹੈ, ਤੁਸੀਂ ਸੁਣਾਓ ਕਿੱਦਾਂ ਜੀ? ਮੈਂ ਗੁੱਡ। ਠੀਕ ਹੈ ਜੀ। ਕਿੱਥੋਂ ਆਏ ਤੁਸੀਂ ਦੱਸੋ, ਪਹਿਲੇ ਆਪਣੀ ਇੰਟਰੋਡਕਸ਼ਨ ਦਿਓ ਸਾਨੂੰ ਸਾਰੀ। ਮੈਂ ਜੀ ਨਿਊਜ਼ੀਲੈਂਡ ਆਕਲੈਂਡ ਤੋਂ ਆਈ ਹਾਂ ਜੀ। ਓਕੇ, ਹਾਂਜੀ, ਕੀ ਕੰਮ ਕਰਦੇ ਹੋ ਤੁਸੀਂ ਉੱਥੇ? ਅਸੀਂ ਹੈ ਨਾ ਸ਼ੌਪਕੀਪਰ ਹੈਗੇ ਹਾਂ। ਮੇਰਾ ਕਸਟਮਰ ਸਰਵਿਸ ਦਾ ਕੰਮ ਹੈਗਾ ਤੇ ਸ਼ੂਟਿੰਗ ਦਾ ਵੀ ਕੰਮ ਕਰ ਲਈ ਤਾਂ ਥੋੜ੍ਹਾ ਬਹੁਤਾ। ਇੰਡੀਆ ਕਿੰਨੇ ਸਾਲ ਬਾਅਦ ਆਏ ਤੁਸੀਂ? ਮੈਂ ਜੀ 33 ਸਾਲ ਬਾਅਦ ਇੰਡੀਆ ਆਈ ਹਾਂ। 33 ਇਅਰਸ। ਹਾਂਜੀ, ਤੇ ਤੁਸੀਂ ਸਿੱਧਾ 33 ਇਅਰਸ ਦੇ ਡਾਕਟਰ ਜੰਮੂ ਕੋਲ ਕਿਵੇਂ ਪਹੁੰਚ ਗਏ? ਮੈਂ ਸੁਣਿਆ ਸੀ ਇਹਨਾਂ ਬਾਰੇ, ਜਿੱਦਾਂ ਤੁਹਾਡੇ ਬਾਰੇ ਬਹੁਤ ਸੁਣਿਆ ਸੀਗਾ ਅੱਛਾ। ਕਿ ਤੁਸੀਂ ਸਾਰਿਆਂ ਨੂੰ ਫਿਕਸ ਕਰ ਦਿਓ। ਮੈਂ ਕਿਹਾ ਮੈਨੂੰ ਵੀ ਫਿਕਸ ਕਰ ਦੋਗੇ, ਤਾਂ ਇਸ ਕਰਕੇ ਮੈਂ ਇੱਥੇ ਆ ਗਈ। ਅਸੀਂ ਜਿੱਦਾਂ ਫਿਕਸ ਨਹੀਂ ਕਰਦੇ, ਅਸੀਂ ਫਿੱਟ ਕਰਦੇ ਹਾਂ। ਤੁਸੀਂ ਫਿੱਟ ਕਰਕੇ ਹੁਣ ਤੁਹਾਨੂੰ ਵਾਪਸ ਭੇਜਣ ਲੱਗੇ। ਹਾਂਜੀ ਆਪਾਂ ਤੁਹਾਡੇ ਆਈ ਥਿੰਕ 1.5 ਮਹੀਨਾ ਹੋ ਗਿਆ। ਹਾਂਜੀ So I performed a mini gastric bypass on you. ਜੀ। So how do you feel after 1.5 months? How much weight you have lost now and how do you feel? ਹਾਂਜੀ, ਮੇਰਾ 7 ਵੀਕਸ ਦੇ ਵਿੱਚ 16 kg ਲੋਸਟ ਹੋ ਗਿਆ। 16 kgs. ਹਾਂਜੀ, So ਕਿੱਦਾਂ ਫੀਲ ਕਰਦੇ ਹੋ ਤੁਸੀਂ? ਬਹੁਤ ਵਧੀਆ ਫੀਲ ਕਰਦੇ ਆ ਜਿੱਦਾਂ। ਤੇ ਕੋਈ ਡਰ ਸੀਗਾ 33 ਸਾਲ ਬਾਅਦ ਤੁਸੀਂ ਇੰਡੀਆ ਆਏ, ਕੋਈ ਡਰ ਸੀਗਾ ਵੀ ਇੰਡੀਆ ਕਿ ਜਾ ਕੇ ਕੋਈ ਲੱਗਦਾ ਸੀਗਾ ਡਿਫਰੈਂਟ ਰਹੇਗਾ, ਜਿੱਦਾਂ ਐਕਸਪੀਰੀਅੰਸ ਡਿਫਰੈਂਟ ਹੋਊਗਾ। ਆਪਾਂ ਡਿਫਰੈਂਟ ਡਾਕਟਰਸ ਨੂੰ ਉੱਥੇ ਮਿਲੇ ਆ, ਇੱਥੇ ਡਿਫਰੈਂਟ ਹੋਊਗਾ, ਪਰ ਸਭ ਕੁਝ ਖਾਸ ਫਰਕ ਨਹੀਂ ਲੱਗਾ ਹੈਗਾ। ਵਧੀਆ ਲੱਗਾ ਜਿੱਦਾਂ। ਸਾਡਾ ਸਿਸਟਮ ਤੁਹਾਨੂੰ ਠੀਕ ਲੱਗਾ? ਸਿਸਟਮ ਬਹੁਤ ਵਧੀਆ, ਜਿੱਦਾਂ ਬਾਹਰ ਵਰਗਾ ਹੀ ਲੱਗਿਆ, ਜਿੱਦਾਂ ਸਾਡੇ ਉਧਰ ਹੁੰਦਾ ਹੀ ਹੈਗਾ, ਇਸ ਤਰ੍ਹਾਂ ਨਹੀਂ ਹੈ। ਵਧੀਆ ਲੱਗਿਆ ਜੀ। ਓਕੇ, ਹਾਂਜੀ, ਤੁਸੀਂ ਆ ਦੱਸੋ, ਤੁਹਾਨੂੰ ਕੋਈ ਹੁਣ ਆਪਰੇਸ਼ਨ ਤੋਂ ਬਾਅਦ ਤਕਲੀਫ ਹੋਈ ਹੈ, ਦਿੱਕਤ ਆਈ ਹੈ? ਨਹੀਂ ਪ੍ਰੋਬਲਮ ਕੋਈ ਨਹੀਂ ਹੈਗੀ। ਜਿੱਦਾਂ ਤੁਸੀਂ ਮੈਨੂੰ ਹੁਣੇ ਕਿਹਾ ਤੁਹਾਨੂੰ ਥੋੜੇ ਚੱਕਰ ਆ ਜਾਂਦੇ ਨੇ। ਹਾਂਜੀ, ਚੱਕਰ ਆ ਜਾਂਦੇ ਆ। ਉਹਦਾ ਮੈਨੂੰ ਲੱਗਦਾ ਰੀਜ਼ਨ ਆ ਬਿਕੋਜ਼ ਜਿਹੜਾ ਆਪਰੇਸ਼ਨ ਅਸੀਂ ਕਰਦੇ ਨਾ ਮਿਨੀ ਗੈਸਟ੍ਰਿਕ ਬਾਈਪਾਸ ਜਾਂ ਕੋਈ ਵੀ ਜਿਹੜੀ ਬਰੀਆਟ੍ਰਿਕ ਸਰਜਰੀ ਹੁੰਦੀ ਹੈ, ਉਹਨਾਂ ਨਾਲ ਸ਼ੂਗਰ ਲੈਵਲ ਵੀ ਤੁਹਾਡੇ ਨਾਰਮਲ ਹੁੰਦੇ ਆ। ਹਾਂਜੀ ਸੋ ਕਈ ਵਾਰ ਤੁਸੀਂ ਖਾਣੇ ਦੇ ਵਿੱਚ ਜਦੋਂ ਗੈਪ ਪਾ ਲੈਂਦੇ ਆ ਨਾ, ਜੀ, ਤੇ ਤੁਹਾਨੂੰ ਕਈ ਵਾਰ ਕਹਿੰਦੇ ਸ਼ੂਗਰ ਲੈਵਲ ਡਾਊਨ ਹੋ ਜਾਂਦੇ ਆ, ਤੇ ਤਾਂ ਵੀ ਤੁਹਾਨੂੰ ਚੱਕਰ ਆ ਸਕਦੇ ਆ ਸੌਟ ਆਫ ਜਾਂ ਠੀਕ ਹੈ ਜੀ। ਉਹਨੂੰ ਅਸੀਂ ਹਾਈਪੋਗਲਾਈਸੀਮੀਆ ਕਹਿੰਦੇ ਆ। ਸੋ ਉਹਦਾ ਤਰੀਕਾ ਉਹੀ ਹੈ ਬਚਣ ਲਈ ਵੀ ਤੁਸੀਂ ਬਹੁਤਾ ਗੈਪ ਨਹੀਂ ਪਾਣਾ ਖਾਣੇ 'ਚ। ਠੀਕ ਹੈ। ਈਵਨ ਜੇ ਤੁਸੀਂ ਇਫ ਯੂ ਆਰ ਐਟ ਯੂਰ ਵਰਕ ਆਲਸੋ ਕੁਛ ਨਟਸ ਰੱਖੋ, ਅਖਰੋਟ ਰੱਖੋ, ਬਦਾਮ ਰੱਖੋ, ਹਾਂਜੀ, ਸੋ ਦੈਟ ਤੁਹਾਡੇ ਅੰਦਰ ਖੋ ਜਾਣਾ, ਖਾਲੀ ਨਾ ਰਹੇ ਪੇਟ। ਅੱਛਾ ਜੀ। ਮੇਬੀ ਘੰਟੇ 2 ਘੰਟੇ ਬਾਅਦ ਥੋੜੀ ਜਿਹੀ ਚਿਊ ਕਰ ਲੈ, ਮੰਚ ਕਰ ਲੈ, ਹਾਂਜੀ, ਸੋ ਯੂ ਵਿਲ ਫੀਲ ਓਕੇ। ਓਕੇ ਜੀ। ਡੋਂਟ ਸਕਿਪ ਯੂਰ ਮੀਲਸ। ਓਕੇ ਗੁੱਡ ਪ੍ਰੋਟੀਨ ਡਾਈਟ ਤੁਹਾਡੀ ਹੋਣੀ ਚਾਹੀਦੀ ਹੈ, ਠੀਕ ਹੈ? ਤੁਸੀਂ ਨਾਨ ਵੈਜ ਖਾ ਲੈਂਦੇ ਆ? ਹਾਂਜੀ ਸੋ ਐਵਰੀਥਿੰਗ ਲਾਈਕ ਐਗ, ਫਿਸ਼, ਚਿਕਨ, ਹਾਂਜੀ, ਸਭ ਖਾ। ਉਹ ਤੁਸੀਂ ਲੈਣਾ, ਠੀਕ ਹੈ? ਐਂਡ ਮੇਕ ਸ਼ੋਰ ਤੁਸੀਂ ਦਹੀਂ ਜ਼ਰੂਰ ਲੈਣਾ, ਯੋਗਰਟ। ਓਕੇ ਜੀ। ਉਹ 'ਚ ਚੰਗੇ ਬੈਕਟੀਰੀਆ ਹੁੰਦੇ ਆ, ਚੰਗੇ ਪ੍ਰੋਟੀਨ ਵੀ ਹੁੰਦੇ ਆ। ਓਕੇ ਜੀ। ਇੱਕ ਤੁਹਾਨੂੰ ਅਸੀਂ ਜਿਹੜੇ ਮਲਟੀਵਿਟਾਮਿਨ ਸਪਲੀਮੈਂਟਸ ਦਿੱਤੇ ਆ, ਹਾਂਜੀ, ਸੋ ਉਹ ਤੁਸੀਂ ਲਾਈਫ ਲੌਂਗ ਲੈਣੇ ਆ, ਓਕੇ ਜੀ। ਠੀਕ ਹੈ? ਸਾਲ 'ਚ ਇੱਕ ਵਾਰੀ ਜਿਹੜਾ ਬਲੱਡ ਵਰਕ ਹੋਇਆ ਕਰਨ ਕਰਕੇ ਸਾਨੂੰ ਤੁਸੀਂ ਰਿਪੋਰਟ ਵੀ ਭੇਜਿਆ ਕਰਨੀ ਆ। ਓਕੇ ਜੀ, ਸਾਨੂੰ ਪੇਸ਼ੈਂਟ ਵੀ ਭੇਜਿਆ ਕਰੋਗੇ? ਜ਼ਰੂਰ ਭੇਜਾਂਗੇ ਜੀ। ਦੱਸਾਂਗੇ ਜਿੱਦਾਂ ਵੀ ਸਾਰਿਆਂ ਨੂੰ ਵੀ ਬਹੁਤ ਵਧੀਆ ਹੈਗਾ, ਸਰਵਿਸ ਤੁਹਾਡੀ ਬਹੁਤ ਵਧੀਆ, ਤੇ ਅਸੀਂ ਦੱਸਾਂਗੇ ਜਾ ਕੇ ਵੀ ਅਸੀਂ ਗਏ ਸੀਗੇ ਤੇ ਲੁੱਕ ਆਫਟਰ ਤੁਸੀਂ ਵੈਰੀ ਵੈਲ ਸਾਨੂੰ ਕੀਤਾ, ਬਹੁਤ ਵਧੀਆ। ਥੈਂਕ ਯੂ ਤੁਹਾਡਾ। ਥੈਂਕ ਯੂ ਸੋ ਮਚ। ਥੈਂਕ ਯੂ ਜੀ। ਤੁਸੀਂ ਸਾਡੀ ਸਰਵਿਸਿਜ਼ ਐਪਰੀਸ਼ੀਏਟ ਕੀਤੀ ਐਂਡ ਕੀਪ ਇਨ ਟੱਚ। ਥੈਂਕ ਯੂ ਜੀ। ਥੈਂਕ ਯੂ।